Punjabi Club of Maryland for hosting this amazing fundraiser and getting our campaign started off the right way. Thank you to everyone for coming out tonight, and don't forget, vote for Samay Singh Kindra in June's primary. Thank you. ਪ੍ਰੋਗਰਾਮ ਨਾ ਪੰਜਾਬੀ ਕਲੱਬ ਮਹਿਲਾ ਨੂੰ ਰੱਖਿਆ ਗਿਆ ਸੀ ਸਮੇਤ ਸਿੰਘ ਕੰਦਰੇ ਲਈ, ਜੋ ਕਿ ਬਾਲਟਿਮੋਰ ਕਾਉਂਟੀ ਡੈਮੋਕ੍ਰੈਟ ਕਮੇਟੀ ਲਈ ਖੜੇ ਹੋਏ ਨੇ। ਇਹ ਪਹਿਲੇ ਸਰਦਾਰ ਨੇ ਜਿਹੜੇ ਟਰਬਨ ਦੇ ਨਾਲ। Thanks again for everyone for coming out tonight, and for KK Uncle and the Punjabi Club of Maryland for putting this together. And yeah, vote for me in next June's primary. Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੇਤ ਸਿੰਘ ਕਿੰਦਰਾ ਜਿਹੜੇ ਕਿ ਨੌਜਵਾਨ ਸਿੱਖ ਧਰਮ ਨਾਲ ਰਿਲੇਟਡ, ਤੇ ਤੁਸੀਂ ਦੇਖ ਹੀ ਰਹੇ ਹੋ ਬੜਾ ਜਵਾਨ ਬੱਚਾ ਜਿਹੜਾ ਕਿ ਪਹਿਲੀ ਵਾਰੀ ਸਾਡੇ ਇਲਾਕੇ ਦੇ ਵਿੱਚ ਬਾਲਟਿਮੋਰ ਕਾਉਂਟੀ ਮੈਰੀਲੈਂਡ, ਜਿਹਦੇ ਵਿੱਚ ਡੈਮੋਕ੍ਰੈਟਿਕ ਕੌਂਸਲ ਦਾ ਮੈਂਬਰ ਬਣਨ ਜਾ ਰਿਹਾ। ਉਮੀਦ ਹੈ ਕਿ ਸਾਨੂੰ ਜਲਦੀ ਹੀ ਇਹ ਸਕਸੈਸ ਹੋਵੇਗਾ, ਤੇ ਉਦੋਂ ਬਾਅਦ ਜਲਦੀ ਹੀ ਕਾਂਗਰਸਮੈਨ ਤੇ ਫਿਰ ਗਵਰਨਰ ਦੀਆਂ ਪੌੜੀਆਂ ਚੜ੍ਹੇਗਾ। ਤੇ ਸਾਡੀ ਕਮਿਊਨਿਟੀ ਨੂੰ ਇਹਦੇ 'ਤੇ ਬੜਾ ਮਾਣ ਹੈ। ਅਸੀਂ ਇਹਦੇ ਨਾਲ ਮਨ ਤਨ ਜਿੱਥੋਂ ਵੀ ਸੇਵਾ ਦੀ ਜ਼ਰੂਰਤ ਪਏਗੀ ਅਸੀਂ ਇਹਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੀ ਫੈਮਿਲੀ ਗੁੱਡ ਈਵਨਿੰਗ ਲੇਡੀਜ਼ ਐਂਡ ਜੈਂਟਲਮੈਨ, ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਹੈ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਪੰਜਾਬੀ ਕਲੱਬ ਮੈਰੀਲੈਂਡ ਵੱਲੋਂ ਸਮੇਂ ਸਿੰਘ ਕਿੰਦਰਾ, ਨੌਜਵਾਨ, ਬਹੁਤ ਸੋਹਣੀ ਪੱਗ ਬੱਧੀ ਹੋਈ ਹੈ, ਤੇ ਇੱਕ ਸਿੱਖ ਚਿਹਰਾ ਜਿਹੜਾ ਕਿ ਡੈਮੋਕ੍ਰੈਟਿਕ ਪਾਰਟੀ ਵੱਲੋਂ ਪਾਰਟੀ ਦੀ ਚੋਣ ਵਾਸਤੇ ਖੜਾ ਹੋਇਆ ਹੈ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਸ ਵਾਸਤੇ ਤਨ ਮਨ ਅਤੇ ਧਨ ਦੇ ਨਾਲ ਸਾਥ ਦਈਏ, ਤਾਂ ਕਿ ਅਸੀਂ ਇਹਨੂੰ ਹਰ ਹਾਲਤ ਦੇ ਵਿੱਚ ਜਿਤਾਉਣਾ ਹੈ। ਸੋ ਅੱਜ ਦਾ ਜਿਹੜਾ ਫੰਡਰੇਜ਼ਰ ਪ੍ਰੋਗਰਾਮ ਹੈ ਉਹ ਇਹਨਾਂ ਦੇ ਸੰਬੰਧ ਵਿੱਚ ਰੱਖਿਆ ਗਿਆ ਹੈ, ਕਿਉਂਕਿ ਸਾਡੇ ਸਿੱਖ ਚਿਹਰੇ ਬਹੁਤ ਘੱਟ ਰਾਜਨੀਤੀ ਦੇ ਵਿੱਚ ਆਉਣ ਨੂੰ ਜਿਹੜੇ ਮਤਲਬ ਕਿ ਜ਼ਿਆਦਾ ਤਿਆਰ ਨਹੀਂ ਹੁੰਦੇ, ਤੇ ਇਹ ਇੱਕ ਸਾਡੇ ਵਾਸਤੇ ਜ਼ਰੀਆ ਹੈ। ਤੇ ਜਿਹੜੇ ਬਾਕੀ ਸਾਡੇ ਨੌਜਵਾਨ ਬੱਚੇ ਨੇ ਉਹਨਾਂ ਵਾਸਤੇ ਇਹ ਇੱਕ ਪ੍ਰੇਰਨਾ ਸਰੋਤ ਹੋਵੇਗਾ ਕਿ ਜੇ ਕਿੰਦਰਾ ਜੀ ਇਹ ਕੰਮ ਕਰ ਸਕਦੇ ਆ ਤੇ ਵਾਈ ਨਾਟ ਅਸ। ਇਹ ਦੋਨਾਂ ਬਾਕੀ ਸਾਡੀ ਜਿਹੜੀ ਯੰਗ ਜਨਰੇਸ਼ਨ ਆ ਉਹਨਾਂ ਵਾਸਤੇ ਵੀ ਇੱਕ ਪ੍ਰੇਰਨਾ ਹੋਏਗੀ। ਸਾਨੂੰ ਪਤਾ ਨਹੀਂ ਕਿਉਂ ਕਿ ਅਸੀਂ ਰਾਜਨੀਤੀ ਤੋਂ ਕਿਉਂ ਡਰਦੇ ਹਾਂ। ਰਾਜਨੀਤੀ ਜਿਹੜੀ ਹੈ ਉਹ ਸਾਡੇ ਧਰਮ ਦੇ ਵਿੱਚ ਗੁਰੂ ਨਾਨਕ ਤੋਂ ਚਾਲੂ ਹੈ, ਕਿਉਂਕਿ ਰਾਜ ਬਿਨਾਂ ਨਾ ਧਰਮ ਚੱਲਿਆ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਅਗਰ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਨਹੀਂ ਹੋਏਗਾ ਤਾਂ ਉਹ ਜਿਹੜਾ ਰਾਜ ਆ ਉਹ ਇੱਕ ਵਿਨਾਸ਼ਕਾਰੀ ਵਾਸਤੇ ਜਾਂ ਇੱਕ ਬਹੁਤ ਹੀ ਮਾੜੀ ਕਿਸਮ ਦਾ ਰਾਜ ਹੋਵੇਗਾ। ਅਗਰ ਰਾਜ ਜਿਹੜਾ ਧਰਮ ਦੇ ਉੱਤੇ ਭਾਰੀ ਪੈ ਜਾਂਦਾ ਹੈ ਤੇ ਉਹ ਕਦੀ ਵੱਧ ਫੁੱਲ ਨਹੀਂ ਸਕਦਾ। ਇਹ ਜਿਹੜੀ ਰਾਜਨੀਤੀ ਹੈ ਤੇ ਸਿਆਸਤ, ਇਹ ਰਾਜਨੀਤੀ ਸਿਆਸਤ ਤੱਕ ਪਹੁੰਚਣ ਦਾ ਇੱਕ ਜ਼ਰੀਆ ਹੈ। ਸਿਆਸਤ ਇੱਕ ਮੰਜ਼ਿਲ ਹੈ ਤੇ ਰਾਜਨੀਤੀ ਜਿਹੜੀ ਹੈ ਇੱਕ ਜ਼ਰੀਆ ਹੈ, ਇੱਕ ਵਿਧੀ ਹੈ ਜਿਸ ਦੇ ਜ਼ਰੀਏ ਅਸੀਂ ਉਸ ਮੰਜ਼ਿਲ ਦੇ ਉੱਤੇ ਪਹੁੰਚਣਾ ਹੈ। ਸਾਡੇ ਧਰਮ ਸਰੋਤਾਂ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਜਿਹੜਾ ਸਿੱਖ ਧਰਮ ਦੇ ਜਦੋਂ ਕੈਪਟਨ ਮਰੇ, ਜਿਹੜਾ ਇੱਕ ਬ੍ਰਿਟਿਸ਼ ਆਰਮੀ ਦਾ ਬੰਦਾ ਹੈ, ਉਹ ਸਾਡੇ ਇੱਕ ਵਿਦਵਾਨ ਨੂੰ ਕਹਿੰਦਾ ਹੈ, ਰਤਨ ਸਿੰਘ ਭੰਗੂ ਉਹਨਾਂ ਦਾ ਨਾਮ ਹੈ, ਉਹਨੂੰ ਕਹਿੰਦਾ ਹੈ ਕਿ ਇਹ ਤੁਹਾਨੂੰ ਜਿਹੜਾ ਰਾਜ ਭਾਗ ਕਿਹਨੇ ਦਿੱਤਾ ਹੈ। ਸਿੰਘਨ ਪਾਤਸ਼ਾਹੀ ਜਾਂ ਸਿੰਘਨ ਪਾਇਓ ਰਾਜ ਕਿਮ ਕੀਨੇ ਪਾਤਸ਼ਾਹ, ਕਿ ਤੁਹਾਨੂੰ ਰਾਜ ਕਿਹਨੇ ਦਿੱਤਾ ਹੈ, ਤੁਹਾਨੂੰ ਇਹ ਪਾਤਸ਼ਾਹੀ ਜਿਹੜੀ ਹੈ ਇਹ ਕਿਹਨੇ ਦਿੱਤੀ ਹੈ। ਤੇ ਅੱਗੋਂ ਰਤਨ ਸਿੰਘ ਭੰਗੂ ਨੂੰ ਜਵਾਬ ਦਿੰਦਾ ਹੈ, ਤਿਸੇ ਬਾਤ ਐਸੀ ਕਹੀ ਦੀ ਕਿ ਸਾਨੂੰ ਜਿਹੜੀ ਪਾਤਸ਼ਾਹੀ ਆ ਸ਼ਾਹਾਂ ਦੇ ਸ਼ਹਿਨਸ਼ਾਹ ਨੇ ਸਾਨੂੰ ਦਿੱਤੀ ਹੈ। ਤਾਂ ਉਹ ਕਹਿੰਦਾ ਤੁਹਾਡਾ ਉਹ ਸ਼ਹਿਨਸ਼ਾਹ ਕਿਹੜਾ ਹੈ, ਤੇ ਉਹ ਕਹਿੰਦੇ ਨੇ ਕਿ ਸਾਡਾ ਸ਼ਹਿਨਸ਼ਾਹ ਜਿਹੜਾ ਹੈ
ਮਰੇ ਕਹਿੰਦਾ ਸੱਚਾ ਸ਼ਾਹ ਕੋਈ, ਵੀ ਤੁਹਾਡਾ ਉਹ ਕਿਹੜਾ ਸੱਚਾ ਸ਼ਾਹ ਵਾ ਜਿਹੜਾ ਤੁਸੀਂ ਕਹਿੰਦੇ ਪਾਤਸ਼ਾਹਾਂ ਦਾ ਪਾਤਸ਼ਾਹ ਜਿਹਨੇ ਤੁਹਾਨੂੰ ਇਹ ਰਾਜਨੀਤੀ ਦਿੱਤੀ ਆ ਜਾਂ ਜਿਹਨੇ ਤੁਹਾਨੂੰ ਇਹ ਰਾਜ ਦਿੱਤਾ ਹੈ। ਤਾਂ ਅੱਗੋਂ ਭੰਗੂ ਕਹਿੰਦਾ ਹੈ ਉਹਨਾਂ ਨੂੰ, ਅਸਾਂ ਕਿਹਾ ਨਾਨਕ ਸ਼ਾਹ ਜੋਏ, ਵੀ ਜਿਹੜਾ ਨਾਨਕ ਹੈ ਸਾਨੂੰ ਉਸਨੇ ਇਹ ਰਾਜਨੀਤੀ ਦੇ ਵਿੱਚ ਲਿਆਂਦਾ ਹੈ ਤੇ ਉਸਨੇ ਸਾਨੂੰ ਇਹ ਰਾਜ ਦਿੱਤਾ ਹੈ। ਉਹ ਫਿਰ ਅੱਗੋਂ ਉਹਨੂੰ ਸਵਾਲ ਕਰਦਾ ਹੈ ਨਾਨਕ ਸ਼ਾਹ ਫਕੀਰ। ਉਹ ਕਹਿੰਦਾ ਵੀ ਨਾਨਕ ਤੇ ਇੱਕ ਫਕੀਰ ਹੈ, ਉਹਨੂੰ ਕੀ ਪਤਾ ਕਿ ਰਾਜਨੀਤੀ ਕੀ ਹੁੰਦੀ ਹੈ। ਤੇ ਭੰਗੂ ਸਾਹਿਬ ਅੱਗੋਂ ਜਵਾਬ ਦਿੰਦੇ ਆ, ਅਗਰ ਤੈਨੂੰ ਨਹੀਂ ਪਤਾ ਨਾ, ਤੈਨੂੰ ਮੈਂ ਦੱਸਦਾ ਕਿ ਉਹ ਕਿੰਨੇ ਉੱਚ ਦਰਜੇ ਦੇ ਇੱਕ ਰਾਜਨੀਤੀਵਾਨ ਸਨ ਤੇ ਉਹਨੂੰ ਕਿੰਨਾ ਸਮਝਦੇ ਸਨ। ਉਹ ਕਹਿੰਦਾ ਵੀ ਅਸੀਂ ਕਹੋ ਨਾਨਕ ਸ਼ਾਹ ਫਕੀਰ, ਉਹ ਸ਼ਾਹ ਕੀ ਕੀਆ ਤਤਬੀਰ, ਵੀ ਉਸਦੀ ਕੀ ਐਡੀ ਜਿਹੜੀ ਉਹਦੇ ਕੁਝ ਹੈਗਾ ਵੀ ਇੱਕ ਫਕੀਰ ਜਿਹੜਾ ਤੁਹਾਨੂੰ ਜਿਹੜਾ ਬਾਦਸ਼ਾਹ ਬਣਾ ਦਿੰਦਾ। ਤਾਂ ਭੰਗੂ ਕਹਿੰਦਾ ਕਈ ਫਕੀਰ ਤੇ ਨਕੀਨੇ ਸ਼ਾਹ, ਆਂਦਾ ਉਹਨੇ ਬੜੇ ਫਕੀਰਾਂ ਨੂੰ ਬਾਦਸ਼ਾਹ ਬਣਾ ਦਿੱਤਾ ਹੈ। ਕਈ ਸ਼ਾਹ, ਕਈ ਬਾਦਸ਼ਾਹ ਤੇ ਨਕੀਨੇ ਫਕੀਰ, ਕਈਆਂ ਬਾਦਸ਼ਾਹਾਂ ਨੂੰ ਉਹਨੇ ਫਕੀਰ ਬਣਾ ਦਿੱਤਾ ਹੈ। ਕਈ ਪੀਰ ਤੇ ਨਕੀਏ ਫਕੀਰ, ਆਂਦੇ ਵੀ ਕਈ ਇਹੋ ਜਿਹੇ ਫਕੀਰ ਸੀ ਜਿਹੜੇ ਕਿ ਇਹ ਕਹਿੰਦੇ ਸੀ ਕਿ ਅਸੀਂ ਬੜੇ ਉੱਚ ਦਰਜੇ ਦੇ ਪੀਰ ਆ, ਸਾਡੇ ਕੋਲ ਸਭ ਕੁਛ ਹੰਕਾਰ ਸੀ। ਉਹਨੂੰ ਉਹਨਾਂ ਨੇ ਜਿਹੜਾ ਇੱਕ ਸੱਚੇ ਤੇ ਸੁੱਚੇ ਰਾਹ ਦੇ ਉੱਤੇ ਲੈ ਕੇ ਆਂਦਾ। ਕਹਿੰਦੇ ਇਹ ਆ ਸਾਡੇ ਨਾਨਕ ਸਾਹਿਬ ਜਿਨ੍ਹਾਂ ਨੇ ਸਾਨੂੰ ਇਹ ਸਭ ਕੁਛ ਦਿੱਤਾ ਹੈ। ਨਾਨਕ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਵਤ ਦੀ ਗੱਲ ਕੀਤੀ। ਉਸ ਤੋਂ ਬਾਅਦ ਵਿੱਚ ਆ ਜਾਂਦੇ ਅਸੀਂ 10ਵੇਂ ਪਾਤਸ਼ਾਹ ਤੱਕ, ਜਿਨ੍ਹਾਂ ਨੇ ਉਹ ਕਹਿੰਦੇ ਨੇ ਸਭ ਸਨਾਤ 12 ਜਾਤ ਜੋ ਨਾ ਜਾਣੇ ਰਾਜਨੀਤੀ ਦੀ ਬਾਤ। ਇਹ ਸਾਰੇ ਲੋਕਾਂ ਨੂੰ ਰਾਜਨੀਤੀ ਤੋਂ ਦੂਰ ਰੱਖਿਆ ਜਾਂਦਾ ਸੀ। ਉਹਨਾਂ ਦੇ ਹਿਸਾਬ ਨਾਲ ਇਹ ਸੀ ਕਿ ਇਹ ਅਸ਼ੂਲ ਨੇ, ਇਹ ਲਾਗੇ ਨਹੀਂ ਆ ਸਕਦੇ। ਤਾਂ ਗੁਰੂ ਸਾਹਿਬ ਕਹਿੰਦੇ ਨੇ ਤਿੰਨ ਗਰੀਬ ਸਿੱਖਣ ਕੋ ਦੇਹੂੰ बादशाही, जय याद रखेंगे हमारी गुरियाई। जिनकी जात पात कुल माहे, सरदारी ना भई कताहे, तिन्हीं को सरदार बनाऊं, तभी गोबिंद सिंह नाम कहाऊं। सो ये जिहड़ी राजनीति आ, ये सिख धर्म दे विच शुरू तो ही गुरु नानक पातशाह के टाइम तो चलती आ रही है ते ये अगे भी इस तरह चलनी चाहिए है। इस वास्ते साडा सारिਆਂ ਦਾ फर्ज बनता है कि ਅਸੀਂ तन मन ते धन दे नाल किंजरा जी के पिछे खलोईए ते उन्हां नूं जरूर जिताईए। सो अज बुलारे होर भी काफ़ी ने ते मैं हुण प्रधान साहब जिंदरपाल बराड़ जी उन्हां नूं कहूँगा कि वो आके कोई 2-4 शब्द बोलण दे। बराड़ साहब। Good morning, good evening ji. I think everybody is enjoying this evening and har sara jehड़ा भरा होया है, very good gathering है। So मैंने बड़ी खुशी हुई है कि पंजाबी क्लब वालों ये प्रोग्राम जरा लिखा गया सी ते असीं समय सिंह किंदरा जी दे जो कि अपने डेमोक्रेट पार्टी दे मैंबरशिप वास्ते अपने एज कैंडिडेट खड़े होए हैं, असीं उन्होंने सपोर्ट करने वास्ते प्रोग्राम किया। साडा पंजाबी क्लब हमेशा ही इदां दे प्रोग्राम करता रहिंदा है, मोस्टली लाइक एक्टिविटीज़ गेमां होण चाहे कल्चरल प्रोग्राम हो, हमेशा असीं वध चढ़ के इहदे विच हिस्सा लैंदे हां। लेकिन अज एक स्पैशल इवेंट है कि साडे एक बड़े होनहार यंग आए जिन्हें कि ये साडा स्थान जिहड़ा खाली पिया सी, जिहड़ा सियासत वाला स्थान आपां इत्थे भंगड़े होर बड़े पार्टिसिपेट करते हैं, पंजाबी बड़े मशहूर हैं, पर लेकिन इस खास इस खिते विच साडी पार्टिसिपेशन बहुत घट हैगी है। तो ये बच्चे ने उपराला किया ते ये सानू इहदी मतलब हमेशा हर तन मन धन नाल मदद भी करनी चाहिए है। ते वैसे हमेशा भी साडा पंजाबी क्लब इस शुरू तो ही इदां दी एक्टिविटी विच वध चढ़ के हिस्सा लैंदा रहा ते हुण भी असीं सो यही विश्वास पाने हैं कि असीं हमेशा तैयार रहांगे जदों भी सानू लोड़ होवे कि असीं हमेशा सेवा करने वास्ते जां तन मन धन जो भी सानू सपोर्ट असीं कर सकते हैं असीं करने वास्ते तैयार हैं। सो ये
ਬੱਚਾ ਬਾਕੀ ਬੱਚਿਆਂ ਵਾਸਤੇ ਵੀ ਬੜਾ ਪ੍ਰੇਰਨਾ ਸਰੋਤ ਹੈ ਕਿ ਇਹਨੂੰ ਦੇਖ ਕੇ ਹੋਰ ਵੀ ਬੱਚੇ ਜਿਹੜੇ ਇਸ ਫੀਲਡ ਵਿੱਚ ਆਉਣਗੇ। ਔਰ ਸਭ ਤੋਂ ਵੱਡੀ ਗੱਲ ਇੱਕ ਇਹ ਆ ਕਿ ਇਸਨੇ ਆਪਣਾ ਜਿਹੜਾ ਸਿੱਖੀ ਸਰੂਪ ਆ ਉਹ ਕਾਇਮ ਰੱਖਿਆ ਹੋਇਆ ਔਰ ਸਾਡੀ ਪਹਿਚਾਣ ਹੈ ਉਹ ਸਾਡੀ ਪਹਿਚਾਣ ਨੂੰ ਇਹ ਅੱਗੇ ਲਾ ਕੇ ਜਾ ਰਿਹਾ ਹੈਗਾ। ਅਤੇ ਇਸ ਵਾਸਤੇ ਸਾਡੀ ਪਹਿਚਾਣ ਅਸੀਂ ਕਹਿੰਦੇ ਹਾਂ ਵੀ ਇਹ ਛੇਤੀ ਜਿੱਤ ਕੇ ਅਤੇ ਹੁਣ ਪਾਰਟੀ ਦੀ ਪੋਸਟ ਹੈ ਅਤੇ ਉਸ ਤੋਂ ਬਾਅਦ ਫਿਰ ਕੋਈ ਸਰਕਾਰੀ ਪੋਸਟ 'ਤੇ ਜਿੱਤੇ ਅਤੇ ਸਾਡੀ ਪਹਿਚਾਣ ਅੱਗੇ ਵਧੇ ਅਤੇ ਸਾਡੀ ਕਮਿਊਨਿਟੀ ਨੂੰ ਇਹਦਾ ਫਾਇਦਾ ਹੋਵੇ। ਇਹਨਾਂ ਕਹਿੰਦਾ ਮੈਂ ਕਹਿਣਾ ਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਛੋਟੇ ਵੀਰ ਪਿੰਦਰਾਂ ਨੂੰ ਕਹੂੰਗਾ ਕਿ 3 ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਣ ਜ਼ਰੂਰ। ਇੱਕ ਵਿਸ਼ਵਾਸ ਬਹੁਤ ਜ਼ਰੂਰੀ ਹੈ, ਦੂਜਾ ਭਰੋਸਾ ਤੇ ਤੀਸਰੀ ਉਮੀਦ। ਇਹਦਾ ਛੋਟੀਆਂ ਛੋਟੀਆਂ 2 ਉਦਾਹਰਨਾਂ ਨੇ। ਜਿਸ ਤਰ੍ਹਾਂ ਕਿ ਕਿਸੇ ਪਿੰਡ ਦੇ ਵਿੱਚ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਕਿ ਮੀਂਹ ਨਹੀਂ ਪੈਂਦਾ, ਚਲੋ ਅਰਦਾਸ ਕਰੀਏ। ਅਰਦਾਸ ਦਾ ਟਾਈਮ ਉਹਨਾਂ ਨੇ ਰੱਖ ਲਿਆ। ਜਦੋਂ ਸਾਰੇ ਉੱਥੇ ਪਹੁੰਚੇ ਅਰਦਾਸ ਕਰਨ ਵਾਸਤੇ, ਸਿਰਫ ਇੱਕ ਬੱਚਾ ਜਿਹੜਾ ਛਤਰੀ ਲੈ ਕੇ ਗਿਆ ਸੀ, ਉਹਨੂੰ ਵਿਸ਼ਵਾਸ ਸੀ ਕਿ ਮੀਂਹ ਪੈਣਾ ਤੇ ਛਤਰੀ ਜ਼ਰੂਰ ਨਾਲ ਚਾਹੀਦੀ ਹੈ। ਦੂਸਰਾ ਭਰੋਸਾ। ਇਹਦੇ ਵਾਸਤੇ ਛੋਟੀ ਜਿਹੀ ਉਦਾਹਰਨ ਜਿਹੜੀ ਆਪਾਂ ਹਰ ਰੋਜ਼ ਘਰਾਂ ਦੇ ਵਿੱਚ ਵਰਤਦੇ ਹਾਂ। ਬੱਚੇ ਨੂੰ ਚੁੱਕਦੇ ਹਾਂ, ਸਾਲ ਕੁ ਦਾ ਬੱਚਾ ਦਾ, ਉਹਨੂੰ ਛਾਲ ਦੀ ਹਵਾ ਦੇ ਵਿੱਚ ਬੱਚਾ ਹੱਸਦਾ ਹੈ, ਉਹਨੂੰ ਪਤਾ ਹੈ ਕਿ ਮੈਨੂੰ ਇਹਨੇ ਫੜ ਲੈਣਾ। ਉਹਦਾ ਜਿਹੜਾ ਭਰੋਸਾ ਹੈ। ਲਾਸਟ ਹੈ ਉਮੀਦ। ਸਾਨੂੰ ਸਾਰਿਆਂ ਨੂੰ ਪਤਾ ਨਹੀਂ ਕਿ ਦਿਨ ਚੜ੍ਹਨਾ ਕਿ ਨਹੀਂ ਚੜ੍ਹਨਾ, ਪਰ ਫਿਰ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਅਲਾਰਮ ਜ਼ਰੂਰ ਲਾਉਂਦੇ ਹਾਂ ਕਿ ਸਵੇਰੇ ਉੱਠਣਾ। ਉਹ ਸਾਡੀ ਉਮੀਦ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਪੱਕਾ ਮੈਂ ਕਿੰਦਰਾ ਸਾਹਿਬ ਨੂੰ ਕਹੂੰਗਾ ਕਿ ਜ਼ਰੂਰ ਰੱਖਣ। ਤੇ ਹੁਣ ਸਰਦਾਰ ਅਮਰਜੀਤ ਸਿੰਘ ਸੰਧੂ ਉਹ ਤੁਹਾਨੂੰ ਕੁਝ ਸ਼ਬਦ ਬੋਲਣਗੇ। ਥੱਲੇ ਖੜ ਜਾਂਦੇ ਯਾਰ, ਬਹੁਤ ਲੰਬੇ ਹੁੰਦੇ। ਗੁੱਡ ਈਵਨਿੰਗ। ਗੁੱਡ ਈਵਨਿੰਗ ਯਾਰ, ਸਾਰੇ ਆਏ ਹੋ ਵੀ ਬੋਲੋ ਮਾੜੇ ਮਾੜੇ। ਬੰਦਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਬੰਦੇ ਇੱਥੇ ਆਏ ਆ। ਸਭ ਤੋਂ ਪਹਿਲਾਂ ਧੰਨਵਾਦੀ ਹਾਂ ਪੰਜਾਬੀ ਕਲੱਬ ਦੇ, ਖਾਸ ਤੌਰ 'ਤੇ ਬਰਾੜ ਸਾਹਿਬ, ਕੇਵਲ ਸਿੰਘ, ਸਪੈਸ਼ਲੀ ਕੇ ਜਿਹੜੇ ਮੈਨੂੰ ਲੱਗਦਾ ਅੱਜ ਪੌਣੇ 2 ਸਾਲਾਂ ਬਾਅਦ, ਪੌਣੇ 2 ਸਾਲਾਂ ਬਾਅਦ ਸਾਨੂੰ ਇਕੱਠਾ ਕੀਤਾ। ਬੱਚੇ ਹੀ ਵੱਡੇ ਵੱਡੇ ਹੋ ਗਏ, ਬਹੁਤ ਚਿਰ ਬਾਅਦ ਦੇਖਿਆ ਇਹਨਾਂ ਨੂੰ। ਥੈਂਕ ਯੂ ਕੇ ਫॉर ਆਰਗੇਨਾਈਜ਼ਿੰਗ ਦਿਸ। ਨਾਓ ਲੈਟਸ ਕਮ ਟੂ ਦ ਮੁੱਦਾ ਜੋ ਅੱਜ ਦਾ ਹੈਗਾ। ਇਫ ਆਮ ਨਾਟ ਰੌਂਗ, ਇਨ ਦਿਸ ਹਾਲ more than 90% business owners ਹੈਗੇ ਹੈ, ਜਿਨ੍ਹਾਂ ਨੇ ਆਪਣੇ ਆਪਣੇ ਬਿਜ਼ਨਸ ਦੇ ਵਿੱਚ, ਆਪਣੇ ਆਪਣੇ ਲਾਈਨ ਦੇ ਵਿੱਚ ਇੱਕ ਨਾਮ ਖੱਟਿਆ। ਇਸ ਤੋਂ ਇਲਾਵਾ ਤੁਸੀਂ ਜਾਣਦੇ ਹੋ ਮਾਸਟਰ ਕਾਰਡ ਦਾ ਜਿਹੜਾ CEO ਸੀਗਾ, ਜਾਂ ਪੈਪਸੀ ਦੇ ਜਿਹੜੇ CEO ਸੀ, ਜਾਂ ਗੂਗਲ ਦੇ ਜਿਹੜੇ CEO ਹੈਗੇ ਹੈ, they're all from India। ਸਪੈਸ਼ਲੀ ਮਾਸਟਰ ਕਾਰਡ ਦੇ ਜਿਹੜੇ CEO ਹੈਗੇ ਉਹ ਸਾਡੇ ਆਪਣੇ ਸਿੱਖ ਕਮਿਊਨਿਟੀ ਦੇ ਹੈਗੇ ਆ। ਪਰ ਅਸੀਂ ਪੈਸਾ ਕਮਾਉਣ ਤਾਂ ਜਾਣਦੇ ਹਾਂ, ਪਰ ਇੱਥੇ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਕਿਵੇਂ ਐਕਟਿਵ ਹੋਣਾ ਜਾਂ ਕਿਵੇਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਣਾ, ਉਹ ਸਾਡੇ ਵਾਸਤੇ ਸ਼ਾਇਦ ਇੱਕ ਬਹੁਤ ਵੱਡਾ ਡਰਾਬੈਕ ਹੈ। ਪੈਸੇ ਦੇ ਦਾਂਗੇ ਅਸੀਂ, ਠੀਕ ਹੈ, ਡੋਨੇਸ਼ਨ ਦੇ ਦਿਓ, ਜੋ ਮਰਜ਼ੀ ਕਰ ਦਿਓ, ਪਰ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ, ਆਪਣੇ ਨੂੰ ਪ੍ਰੈਜ਼ੈਂਟ ਕਰਨਾ, ਉਹ ਵੀ ਐਜ ਅ ਸਿੱਖ ਚਿਹਰਾ। ਕਿ ਸਾਡੇ ਵਿੱਚ ਹੋਰ ਕਮਿਊਨਿਟੀ ਦੇ ਬੰਦੇ ਬਹੁਤ ਹੈਗੇ ਆ, ਪਰ ਸਿੱਖ ਕਮਿਊਨਿਟੀਜ਼ ਦੇ ਬੰਦੇ ਬਹੁਤ ਘੱਟ ਹੈਗੇ ਆ। ਪਿੱਛੇ ਜਿਹੇ ਮੈਂ ਕੈਨੇਡਾ ਸੀਗਾ, ਉੱਥੇ ਹਰ ਰੋਡ ਦੇ ਉੱਤੇ ਮੈਨੂੰ ਲੱਗਦਾ ਕੋਈ ਵੀ ਐਸੀ ਰੋਡ ਜਾਂ ਐਸਾ ਕਮਿਊਨਿਟੀ ਨਹੀਂ ਸੀ ਜਿੱਥੇ ਸਾਡੇ ਆਪਣੇ ਬੰਦੇ ਇਲੈਕਸ਼ਨ ਨਹੀਂ ਲੜ ਰਹੇ। MPs, MLAs, ਲੋਕਲ ਇਲੈਕਸ਼ਨਸ। ਤੁਹਾਨੂੰ ਪਤਾ ਹੋਣਾ ਜਗਮੀਤ, he is a king maker of making government in Canada। ਸੋ ਇਹ ਸਾਡਾ ਇੱਕ ਬਹੁਤ ਵੱਡਾ ਇੱਥੇ ਇੱਕ ਸਾਨੂੰ ਡਰਾਬੈਕ ਹੈਗਾ। ਵੀ ਆਰ ਹੈਪੀ ਕਿ ਸਾਡਾ ਆਪਣਾ ਬੱਚਾ ਸੈਮੇ ਕੇਸ ਦੇ ਵਿੱਚ ਆਇਆ, ਔਰ ਬਹੁਤ ਇੰਪੋਰਟੈਂਟ ਪੋਸਟ ਦੇ ਵਿੱਚ ਆ ਰਿਹਾ, ਬਿਕੋਜ਼ ਡਿਸੀਜ਼ਨ ਮੇਕਿੰਗ ਕਮੇਟੀ ਹੋਏਗੀ
ਉਹਦੇ ਵਾਸਤੇ ਹੀ one of the member। ਤੁਸੀਂ ਯੂ ਕੈਨ ਇਮੈਜਿਨ ਕਿ ਕਮੇਟੀ ਦੇ ਮੈਂਬਰ ਦਾ ਡਿਸੀਜਨ ਕਿਸ ਨੂੰ ਅੱਗੇ ਲੈ ਕੇ ਆਉਣਾ, ਕਿਸ ਨੂੰ ਨਹੀਂ ਲੈ ਕੇ ਆਉਣਾ। ਸੋ ਹੋਪ ਹੀ ਵਿਲ ਡੈਫੀਨਿਟਲੀ ਪ੍ਰਮੋਟ ਆਰ ਓਨ ਪੀਪਲ, ਸਾਡੇ ਯੰਗ ਬੱਚੇ ਜਿਹੜੇ ਕਿ ਇੱਥੇ ਹੈਗੇ ਆ ਜਾਂ ਜਿਹੜੇ ਸੁਣ ਰਹੇ ਆ ਜਾਂ ਦੇਖਣਗੇ ਕਿ ਉਹ ਅੱਗੇ ਆਉਣਗੇ, ਇਨੀਸ਼ੀਏਟਿਵ ਲੈਣਗੇ ਇਸ ਤੋਂ। ਸੋ ਮੈਂ ਹੋਲ ਹਾਰਟਲੀ ਸਭ ਨੂੰ ਅਪੀਲ ਕਰਾਂਗਾ ਕਿ ਅੱਜ ਜਿੰਨਾ ਵੀ ਹੋ ਸਕੇ ਫਾਈਨੈਂਸ਼ੀਅਲੀ ਜੇ ਟਾਈਮ ਦੇ ਸਕਦੇ ਉਹਨਾਂ ਦੀ ਕੰਪੇਨ ਦੇ ਵਿੱਚ ਵੀ ਸ਼ੁੱਡ ਹੈਲਪ। ਵੀ ਆਰ ਆਲਵੇਜ਼ ਵਿਦ ਯੂ ਸੈਮੇ। We wish you all the best. Enjoy the rest of the evening. Thank you. ਹੁਣ ਭਾਜੀ ਗਿੱਲ ਸਾਹਿਬ ਉਹ ਆਪਣੇ ਵਿਚਾਰ ਰੱਖਣਗੇ। ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਸਾਡਾ ਕੋਈ ਵੀ ਨੁਮਾਇੰਦਾ ਨਾ ਵਾਈਟ ਹਾਊਸ 'ਚ ਹੈ, ਨਾ ਗਵਰਨਰ ਹਾਊਸ 'ਚ ਹੈ, ਨਾ ਈਵਨ ਮੇਅਰ ਦੇ ਆਫਿਸ ਵਿੱਚ ਹੈ। ਇਸ ਦਾ ਕਾਰਨ ਇਹ ਹੈ ਕਿ ਅਸੀਂ ਸਾਰੇ ਡਾਲਰਾਂ ਦੀ ਹੋੜ ਵਿੱਚ ਲੱਗੇ ਹਾਂ। ਲੱਗਣਾ ਵੀ ਚਾਹੀਦਾ, ਲੇਕਿਨ ਤੁਸੀਂ ਹੁਣ ਵੈਲ ਐਸਟੈਬਲਿਸ਼ ਦੇ ਜੇ ਤੁਸੀਂ ਆਪਣੇ ਅਧਿਕਾਰਾਂ ਦੀ ਰਾਖੀ ਕਰਨੀ ਹੈ, ਕੁਝ ਇਸ ਸਰਕਾਰ ਕੋਲ ਲੈਣਾ ਹੈ, ਤੇ ਸਾਡਾ ਇਹ ਬਹੁਤ ਜ਼ਰੂਰੀ ਹੱਕ ਬਣ ਗਿਆ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਰਾਜਨੀਤਿਕ ਵੱਲ ਜਿਹੜਾ ਹੈ ਪ੍ਰਵੇਸ਼ ਕਰਵਾਈਏ। ਬੜੀ ਖੁਸ਼ੀ ਹੈ ਕਿ ਨੌਜਵਾਨ ਸੈਮੀ ਸਿੰਘ ਕਿੰਗਰਾ ਨੇ ਫੈਸਲਾ ਲਿਆ ਹੈ ਔਰ ਕੇ ਸਾਹਿਬ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਇਹ ਪਹਿਲਾ ਫੰਡ ਰੇਜ਼ਿੰਗ ਕਰਕੇ ਪੰਜਾਬੀ ਕਲੱਬ ਵੱਲੋਂ ਇਹਨੂੰ ਨਵਾਜਿਆ ਹੈ। ਇਹਦੇ ਨਾਲ ਨਾਲ ਮੈਂ ਭੈਣਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਇਹ ਨੌਜਵਾਨ ਉੱਠਿਆ ਹੈ ਤੇ ਆਪਣੀਆਂ ਬੇਟੀਆਂ ਨੂੰ ਵੀ ਕਹੋ ਇਸ ਪਾਸੇ ਆਓ, ਕਿਉਂਕਿ ਇੱਥੇ ਜਿਹੜਾ ਰਾਜਨੀਤਿਕ ਖੇਤਰ ਹੈ ਉਹ ਬੜਾ ਸਾਫ ਸੁਥਰਾ ਹੈ ਔਰ ਇਹਦੇ ਵਿੱਚ ਬੜੀ ਮਾਈਲੇਜ ਵਿੱਚ ਹੈ। ਜੇ ਇੱਕ ਵਾਰ ਇਹਦੀ ਚੇਟਕ ਲੱਗ ਜਾਏ ਤੇ ਪਿਛਾਂਹ ਮੁੜ ਕੇ ਕੋਈ ਨਹੀਂ ਦੇਖਦਾ। ਸੋ ਅਸੀਂ ਹੋਲ ਹਾਰਟਲੀ ਆਰਥਿਕ ਤੌਰ ਤੇ ਔਰ ਵੋਟਾਂ ਦੇ ਤੌਰ ਤੇ ਐਜ਼ ਮੀਡੀਆ ਤੌਰ ਤੇ ਅਸੀਂ ਸੈਮੀ ਸਾਹਿਬ ਨੂੰ ਪੂਰੀ ਮਦਦ ਦੇਵਾਂਗੇ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਦੋ ਸਵਾਲ ਹੈ ਮੇਰੇ ਸੱਚ, ਉਹ ਮੈਂ ਇਹ ਕਿੰਗਰਾ ਸਾਹਿਬ ਨੂੰ ਕਹਾਂਗਾ ਕਿ ਇਮੀਗ੍ਰੇਸ਼ਨ ਜਿਹੜਾ ਮੁੱਦਾ ਇਹ ਬੜਾ ਭਖਿਆ ਹੋਇਆ ਹੈ ਔਰ ਤੁਸੀਂ ਪੜ੍ਹਿਆ ਹੋਵੇਗਾ ਕਿ 11 ਮਿਲੀਅਨ ਅਨਡਾਕੂਮੈਂਟਡ ਅਮਰੀਕਾ ਦੇ ਵਿੱਚ ਹਨ ਔਰ ਇੱਕ ਬਿੱਲ ਹੁਣੇ ਜੇ ਪੇਸ਼ ਹੋਇਆ ਹੈ ਕਿ ਗ੍ਰੀਨ ਕਾਰਡ ਦੇਣ ਵਾਸਤੇ ਕੋਈ $5000 ਪਰ ਪਰਸਨ ਜਿਹੜਾ 5 ਸਾਲ ਤੋਂ ਵਿਦਆਊਟ ਪੇਪਰ ਰਹਿ ਰਿਹਾ ਹੈ, ਉਹ ਇਹਨਾਂ ਨੇ ਬਿੱਲ ਲਿਆਂਦਾ ਹੈ। ਪਤਾ ਨਹੀਂ ਉਹ ਪਾਸ ਹੁੰਦਾ ਹੈ ਕਿ ਨਹੀਂ ਹੁੰਦਾ, ਲੇਕਿਨ ਜਦੋਂ ਸਾਡੇ ਨੁਮਾਇੰਦੇ ਉੱਥੇ ਪਹੁੰਚਣਗੇ ਤੇ ਉਹ ਜ਼ਰੂਰ ਇਸ ਬਿੱਲ ਦੇ ਉੱਤੇ ਜ਼ਿਰਾ ਕਰਨਗੇ ਔਰ ਜਿਹੜੀ ਲੌਬੀ ਹੈ ਉਹਦੇ ਵਾਸਤੇ ਹਿੰਮਤ ਕਰਨਗੇ। ਤੇ ਦੂਸਰਾ ਜਿਹੜਾ ਅਨਇੰਪਲਾਇਮੈਂਟ ਹੈ ਉਹ ਅੱਜ ਕੱਲ੍ਹ ਖਤਮ ਕਰ ਦਿੱਤੀ ਹੈ, ਲੇਕਿਨ ਇਹਨਾਂ ਨੇ ਕੋਈ ਨਵੇਂ ਲਾ ਛੋਟੇ ਛੋਟੇ ਲਿਆਂਦੇ, ਜਿਵੇਂ ਅੱਗੇ ਅਸੀਂ $10,000 ਜਮ੍ਹਾਂ ਕਰਵਾਉਂਦੇ ਸੀ, 9,999 ਤੇ ਕੋਈ ਪੁੱਛਗਿੱਛ ਨਹੀਂ। ਹੁਣ ਇਹਨਾਂ ਨੇ ਇੱਕ ਬਿੱਲ ਲਿਆਂਦਾ $600 ਜੇ ਜਮ੍ਹਾਂ ਕੀਤਾ ਗਿਆ ਤੇ ਉਹਦੇ ਤੇ ਪੁੱਛਗਿੱਛ ਹੋਵੇਗੀ। ਸੋ ਇਹ ਦੋ ਬੜੇ ਅਹਿਮ ਮੁੱਦੇ ਹੈ, ਇਹਦੇ ਉੱਤੇ ਇਸ ਨੌਜਵਾਨ ਨੂੰ ਜਿਹੜਾ ਹੈ ਲੌਬੀ ਕਰਨੀ ਚਾਹੀਦੀ ਹੈ। ਜਿਹੜੇ ਸੈਨੇਟਰ ਕਾਂਗਰਸਮੈਨ ਜਿਨ੍ਹਾਂ ਦਾ ਅਸੀਂ ਫੰਡ ਰੇਜ਼ਿੰਗ ਕਰਦੇ ਹਾਂ ਉਹਨਾਂ ਨੂੰ ਇਹ ਸਵਾਲ ਪੁੱਛੇ ਜਾਣੇ ਚਾਹੀਦੇ ਹੈ ਤੇ ਤਾਂ ਕਿ ਅਸੀਂ ਕਿਸੇ ਐਸੇ ਸੰਕਟ 'ਚ ਨਾ ਪਈਏ, ਕਿਉਂਕਿ ਤੁਸੀਂ ਸਾਰੇ ਬਿਜ਼ਨਸਮੈਨ ਜੇ ਔਰ ਬਿਜ਼ਨਸ ਨੂੰ ਬਚਾਉਣਾ ਜਿਹੜਾ ਹੈ ਉਹ ਬੜਾ ਜ਼ਰੂਰੀ ਹੈ। ਸਾਨੂੰ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਜੁੜਨਾ ਪਵੇਗਾ ਜਿਹੜੇ ਰਾਜਨੀਤਿਕ ਬੰਦੇ ਹਨ, ਤਾਂ ਜੋ ਅਸੀਂ ਆਪਣੀਆਂ ਮੰਗਾਂ ਮਨਵਾ ਸਕੀਏ। ਸੋ ਇਹਨਾਂ ਸ਼ਬਦਾਂ ਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਜੀ ਅਜੀਤ ਸਿੰਘ ਸਾਈ ਜੀ ਉਹ ਆਪਣੇ ਵਿਚਾਰ ਰੱਖਣਗੇ। ਸਭ ਤੋਂ ਪਹਿਲਾਂ ਮੈਂ ਇਸ ਹਾਲ ਵਿੱਚ ਆਏ ਸਾਰੇ ਸੱਜਣ ਬੱਚੇ ਤੇ ਸਾਡੇ ਹਮ ਉਮਰ ਸਾਰਿਆਂ ਨੂੰ ਵੈਲਕਮ
ਅੱਜ ਦਾ ਯਾਰ ਇੰਝ ਹੀ ਲੱਗਦਾ ਜਿਵੇਂ ਨਾ ਕੋਈ ਹਵਾ ਜੀ ਬੜੀ ਵਧੀਆ ਚੱਲਦੀ ਹੈ ਕਿ ਜਿਵੇਂ ਕੋਵਿਡ ਤੋਂ ਬਾਅਦ ਕਾਫੀ ਚਿਰ ਤੋਂ ਬਾਹਰ ਨਿਕਲੇ ਘਰ ਚੋਂ, ਇਹਦੇ ਕੰਮ ਤੋਂ ਫੇਰ ਘਰ, ਤੇ ਇਹ ਸਿਲਸਿਲਾ ਚੱਲ ਰਿਹਾ ਸੀ। ਤੇ ਚਲੋ ਜਿਵੇਂ ਵੀ ਹੈ, ਹਿੰਦੀ ਦੇ ਵਿੱਚ ਨਾ ਇੱਕ ਮੂਵੀ ਆਈ ਸੀ ਬੜੀ ਚਿਰ ਪਹਿਲਾਂ, ਉਹ ਕਹਿੰਦੇ ਰੋਟੀ ਕੱਪੜਾ ਔਰ ਮਕਾਨ, ਤੇ ਮੋਸਟਲੀ ਬੱਚਿਆਂ ਨੇ ਤਾਂ ਨਹੀਂ ਦੇਖੀ ਹੋਣੀ, ਪਰ ਆਪਾਂ ਸਾਰੇ ਇੰਡੀਆ ਤੋਂ ਆਏ ਹਾਂ, ਸਭ ਨੇ ਦੇਖੀ ਹੋਏਗੀ ਜਾਂ ਸੁਣਿਆ ਹੋਏਗਾ। ਰੋਟੀ ਕੱਪੜਾ ਔਰ ਮਕਾਨ, ਇਹਦਾ ਬੜਾ ਡੂੰਘਾ ਮਤਲਬ ਹੈ। ਪਹਿਲਾਂ ਰੋਟੀ, ਫਿਰ ਕੱਪੜਾ, ਤੇ ਫਿਰ ਰਹਿਣ ਲਈ ਜਗ੍ਹਾ, ਰਾਈਟ। ਫਿਰ ਉਦੋਂ ਬਾਅਦ ਜੂਨ ਲਈ ਚੰਗਾ ਪਾਣੀ ਤੇ ਚੰਗੀ ਹਵਾ। ਉਦੋਂ ਬਾਅਦ ਜੇ ਬੰਦੇ ਨੂੰ ਸਾਰਾ ਕੁਝ ਮਿਲ ਜਾਂਦਾ ਹੈ ਤੇ ਫਿਰ ਰਾਜ ਭਾਗ। ਹੁਣ ਸਾਰੇ ਹੀ ਆਪਾਂ ਬਿਜ਼ਨਸ ਕਮਿਊਨਿਟੀ ਬੈਠੀ ਹੈ ਇੱਥੇ, ਮੇਰਾ ਖਿਆਲ ਆਪਾਂ ਨੂੰ ਸਾਰੀਆਂ ਚੀਜ਼ਾਂ ਮਿਲ ਚੁੱਕੀਆਂ, ਚਾਹੇ ਛੋਟੀਆਂ ਚਾਹੇ ਵੱਡੀਆਂ। ਵੀ ਆਰ ਸਰਵਾਈਵਿੰਗ ਵੈਰੀ ਗੁੱਡ, ਵੀ ਆਰ ਗੁੱਡ ਬਿਜ਼ਨਸਮੈਨ, ਅਸੀਂ ਟਰੈਕ ਤੇ ਹਾਂ, ਸਾਨੂੰ ਪੈਸੇ ਵੀ ਆ ਰਹੇ ਆ, ਸਾਰਾ ਕੁਝ ਚੰਗੀ ਲਾਈਫ ਅਸੀਂ ਜੀ ਰਹੇ ਹਾਂ। ਹੁਣ ਸਾਡਾ ਫਰਜ਼ ਬਣਦਾ ਕਿ ਰਾਜ ਭਾਗ ਨੂੰ ਕਿਸ ਤਰ੍ਹਾਂ ਸਾਂਭਣਾ ਹੈ, ਰਾਈਟ, ਉਹਨੂੰ ਕਿਸ ਤਰ੍ਹਾਂ ਵਧਾਉਣਾ ਹੈ। ਤੇ ਮੈਨੂੰ ਵੀ ਅੱਜ ਇਹ ਬੱਚੇ ਨੂੰ ਦੇਖ ਕੇ ਹੋਇਆ ਕਿ ਅਸੀਂ ਵੀ ਜਦੋਂ ਫਤਿਹਗੜ੍ਹ ਸਾਹਿਬ ਸੈਕੰਡਰੀ ਸਕੂਲ 'ਚ ਜਾਂਦੇ ਸੀ, ਨੀਲੀ ਪੱਗ ਬੰਨੀ ਹੁੰਦੀ ਸੀ, ਤੇ ਇਸ ਤਰ੍ਹਾਂ ਵਾਲ ਵੀ ਅਸੀਂ, ਜੂੜਾ ਵੀ। ਚੰਗੀ ਫੈਮਿਲੀ ਹੈ ਤੇ ਬੱਚਾ ਲਾ ਕਰ ਰਿਹਾ, 3rd ਈਅਰ ਹੈ, ਤੇ ਪੋਲੀਟਿਕਸ 'ਚ ਜਾ ਰਿਹਾ, ਤੇ ਵੀ ਮਸਟ ਹੈਲਪ ਹਿਮ with the money, and wherever you need us, we will be with you, no problem. I think everybody here, sitting here, we are behind you anytime. ਤੇ ਲਾਸਟ ਦੇ ਵਿੱਚ ਮੈਂ ਪੰਜਾਬੀ ਕਲੱਬ ਦੇ ਸਾਡੇ ਪ੍ਰਧਾਨ ਸਾਹਿਬ ਬਰਾੜ ਸਾਹਿਬ ਤੇ ਸੈਕਟਰੀ ਕੇਵਲ ਸਿੰਘ ਤੇ ਸਾਡੇ ਸਾਰੇ ਪੰਜਾਬੀ ਕਲੱਬ ਦੇ ਮੈਂਬਰ ਜਿਨ੍ਹਾਂ ਨੇ ਇੱਥੇ ਆ ਕੇ ਇਹਦੇ ਵਿੱਚ ਬੱਚੇ ਨੂੰ ਐਪਰੀਸ਼ੀਏਟ ਕੀਤਾ ਵੀ ਬਹੁਤ ਵਧੀਆ ਕੰਮ ਕਰਨ ਜਾ ਰਿਹਾ ਤੂੰ, ਤੇ ਇਸ ਨੂੰ ਦੇਖ ਕੇ ਸਾਡੇ ਬਾਕੀ ਬੱਚੇ ਵੀ ਇਹਦੇ ਨਾਲ ਜ਼ਰੂਰ ਸੋਚ ਲੈਣਗੇ ਕਿ ਅਸੀਂ ਵੀ ਇਸ ਪੋਲੀਟੀਕਲ ਸਿਸਟਮ ਦੇ ਵਿੱਚ ਆਈਏ। ਤੇ ਲਾਸਟ ਦੇ ਵਿੱਚ ਤੇ ਆਈ ਰੀਅਲੀ ਐਪਰੀਸ਼ੀਏਟ ਕੇ ਦੀ ਇੱਕ ਚੀਜ਼ ਹੈ ਕਿ ਕੇ ਨਾ ਇੱਥੇ ਗਰੋਨ ਅਪ ਹੋਇਆ, ਜਿਹੜੀਆਂ ਚੀਜ਼ਾਂ ਕੇ ਨੂੰ ਪਤਾ ਉਹ ਸਾਨੂੰ ਨਹੀਂ ਪਤਾ ਹੈਗੀਆਂ ਜ਼ਿਆਦਾ, ਤੇ ਕੇ ਨੂੰ ਕਾਫੀ ਮਤਲਬ ਆਲੇ ਦੁਆਲੇ ਦੀ ਨੌਲੇਜ ਹੈ, ਕਾਫੀ ਇਹਨੂੰ ਪਤਾ ਹੈ ਸਿਸਟਮ ਦਾ। ਤੇ ਇੱਕ ਗੱਲ ਇਹ ਬੜੀ ਚੰਗੀ ਹੈ ਕਿ ਇਹ ਆਪਣੇ ਵਿੱਚ ਨਹੀਂ ਰੱਖਦਾ ਸਿਸਟਮ, ਇਹ ਆਪਣੇ ਲੈ ਕੇ ਆਉਂਦਾ ਕਿ ਸਾਰਿਆਂ ਨੂੰ ਪਤਾ ਲੱਗੇ। ਤੇ ਆਈ ਰੀਅਲੀ ਐਪਰੀਸ਼ੀਏਟ ਕਿ ਕੇ ਨੇ ਇਹ ਸਾਰਾ ਕੁਝ ਪੰਜਾਬੀ ਕਲੱਬ ਨੂੰ ਦੱਸਿਆ, ਆਰਗੇਨਾਈਜ਼ ਕਰਾਇਆ। ਵੀ ਰੀਅਲੀ ਐਪਰੀਸ਼ੀਏਟ ਕੇ ਤੇ ਵੀ ਰੀਅਲੀ ਐਪਰੀਸ਼ੀਏਟ ਆਲ ਆਫ ਯੂ। ਤੁਸੀਂ ਸਾਰਿਆਂ ਨੇ ਆ ਕੇ ਪ੍ਰਾਊਡ ਕੀਤਾ ਕਿ ਬੱਚੇ ਨੂੰ ਸ਼ਾਬਾਸ਼ ਕੀਤੀ ਕਿ ਬੱਚਾ ਕੋਈ ਗੱਲ ਨਹੀਂ ਤੇਰੇ ਅਸੀਂ ਨਾਲ। ਤੇ ਇਹਨਾਂ ਹੀ ਗੱਲਾਂ ਦੇ ਵਿੱਚ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਹੁਣ ਭਾਜੀ ਚੰਚਲ ਸਿੰਘ ਧਾਰੀਵਾਲ ਉਹ 2 ਮਿੰਟ ਵਾਸਤੇ ਅੱਗੇ ਵਿਚਾਰ ਰੱਖਣ। ਰੰਗ ਤਮਾਸ਼ਾ ਦੁਨੀਆ ਦੇ ਦੇਖੀ ਜਾ ਪਰ ਬੋਲੀ ਨਾ, ਲੋਕੀ ਦਰਦਾਂ ਵਿੱਚੋਂ ਵੀ ਮਜ਼ਾ ਲੈਂਦੇ, ਦੁੱਖ ਦਰਦ ਕਿਸੇ ਕੋ ਖੋਲੀ ਨਾ। ਇੱਥੇ ਪਲੜਾ ਝੂਠ ਦਾ ਭਾਰੀ ਹੈ, ਕਦੇ ਸੱਚ ਬਰਾਬਰ ਤੋਲੀ ਨਾ। ਰੱਖ ਓਟ ਬਾਬੇ ਨਾਨਕ ਦੇ ਡਟਿਆ ਰਹਿ, ਬਸ ਡੋਲੀ ਨਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਤੇ ਪੰਜਾਬੀ ਕਲੱਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਤੇ ਇੱਥੇ ਇੱਕ ਬੱਚੇ ਦੀ ਹੈਲਪ ਕਰਨ ਵਾਸਤੇ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ ਹੈ। ਸੈਕੰਡ ਇਹ ਹੈ ਵੀ ਸਾਨੂੰ ਜਿਸ ਤਰ੍ਹਾਂ ਵੀ 2-2.5 ਸਾਲ ਤੋਂ ਬਾਅਦ ਇਕੱਠੇ ਹੋਣ ਦਾ ਮੌਕਾ ਮਿਲਿਆ ਹੈ, ਤੇ ਆਪਾਂ ਇਸ ਤਰੀਕੇ ਨਾਲ ਆਪਾਂ ਉਪਰਾਲਾ ਕਰਦੇ ਰਹੀਏ ਵੀ ਆਪਾਂ ਇਕੱਠੇ ਗੈਟ ਟੂਗੈਦਰ ਹੁੰਦੇ ਰਹੀਏ, ਬੱਚਿਆਂ ਦੇ ਨਾਲ ਸਾਂਝ ਕਰਦੇ ਰਹੀਏ, ਬੱਚੇ ਇੱਕ ਦੂਜੇ ਮਿਲਦੇ ਵਰਤਦੇ, ਬਹੁਤ ਚੰਗੀ ਗੱਲ ਹੈ। ਮੇਰੇ ਇਸ ਬੱਚੇ ਉੱਪਰ ਬਹੁਤ ਪ੍ਰਾਊਡ ਹੈ। ਬੜਾ ਹੀ ਚੰਗਾ ਲੱਗਾ ਸੀ ਜਦੋਂ ਇਹ ਹਾਈ ਸਕੂਲ ਵਿੱਚ ਪੜ੍ਹਦਾ ਸੀਗਾ, ਉਸ ਟਾਈਮ ਤੇ ਵੀ ਇੱਕ ਗਰਾਊਂਡ ਦੇ ਵਿੱਚ ਟੇਬਲ ਲਾ ਕੇ ਤੇ 10-12 ਪੱਗਾਂ ਰੱਖ ਕੇ ਤੇ ਫਿਰ ਸਾਰਿਆਂ ਨੂੰ ਹੀ ਮਤਲਬ ਪੱਗਾਂ ਦਾ ਸ਼ੌਕ ਕਰਦਾ ਸੀ ਔਰ ਸਾਰਿਆਂ ਨੂੰ ਦੱਸਦਾ ਸੀ ਵੀ ਪਗੜੀ ਦੀ ਕੀ ਕੀਮਤ ਹੈ। ਔਰ ਬੜਾ ਚੰਗਾ ਲੱਗਾ ਜਦੋਂ ਮੈਨੂੰ ਪਤਾ ਲੱਗਾ ਕਿ ਮੁੰਡੇ ਨੇ ਇੰਨਾ ਉਪਰਾਲਾ ਹਾਈ ਸਕੂਲ ਤੋਂ ਲੈ ਕੇ ਕੀਤਾ। ਫਿਰ ਜਦੋਂ ਇਹ ਯੂਨੀਵਰਸਿਟੀ ਆਫ ਮੈਰੀਲੈਂਡ ਗਿਆ, ਆਪਣਾ ਕੈਰੀਅਰ ਸ਼ੁਰੂ ਕੀਤਾ, ਉੱਥੇ ਵੀ ਇਹਨੇ ਆਪਣੇ ਜਿੰਨੇ ਵੀ ਯਾਰ ਦੋਸਤ ਸਿੱਖ ਕਮਿਊਨਿਟੀ ਦੇ ਸੀਗੇ ਉਹਨਾਂ ਦੇ ਨਾਲ ਬੜਾ ਉਪਰਾਲਾ ਕੀਤਾ ਵੀ ਆਪਾਂ ਸਾਰੇ ਪੱਗ ਬੰਨ੍ਹਣ ਕਰੀਏ, ਆਪਾਂ ਸਾਰੇ ਕਮਿਊਨਿਟੀ ਵਿੱਚ ਹਾਜ਼ਰੀ ਦਈਏ, ਅੱਗੇ ਵਧੀਏ, ਗੌਰਮੈਂਟ ਖਾਤੇ ਵਿੱਚ ਚੱਲੀਏ।
ਤੇ ਇਸ ਕਰਕੇ ਇਹਦਾ ਉਪਰਾਲਾ ਜਿਹੜਾ ਨਾ ਸਾਨੂੰ ਬੜਾ ਸਹਿਮਤ ਲੱਗਾ, ਬਹੁਤ ਚੰਗਾ ਲੱਗਾ ਕਿ ਇਹ ਮੁੰਡਾ ਬਿਲਕੁਲ ਹੀ ਕਾਮਯਾਬ ਹੋਊਗਾ, ਕਿਉਂਕਿ ਇੱਕ ਤਾਂ ਇਹਦਾ ਵਧੀਆ ਗੱਲ ਹੈ ਕਿ ਇੱਕ ਫੈਮਿਲੀ ਬੈਕਗਰਾਉਂਡ, ਇਹਦੇ ਫਾਦਰ ਸਾਹਿਬ ਬੜੀ ਹੈਲਪਫੁਲ ਰਹੇ ਆ ਆਪਣੀ ਬਿਜ਼ਨਸ ਕਮਿਊਨਿਟੀ ਵਿੱਚ, ਪਿੰਡਾਂ 7-11 ਵਿੱਚ ਇਹਨਾਂ ਦਾ ਬੜਾ ਵਧੀਆ ਕੀਤਾ ਸੀਗਾ। ਹੁਣ ਇਹ ਡੰਕ ਡੋਨਟ 'ਚ ਬੜਾ ਸਾਰਿਆਂ ਦੀ ਹੈਲਪ ਕਰਦੀ ਹੈ, ਸਾਰੀ ਫੈਮਿਲੀ, ਇਹਨਾਂ ਦੇ ਨਾਨਾ ਜੀ ਭੱਲਾ ਸਾਹਿਬ ਉਹ ਵੀ ਬੜੀ ਹੈਲਪ ਕਰਦੇ ਆ। ਤੇ ਆਪਾਂ ਨੂੰ ਇਹ ਹੈ ਕਿ ਆਪਣੇ ਮੈਰੀਲੈਂਡ ਵਿੱਚ ਇਹ ਸਾਰਿਆਂ ਨੂੰ ਇਹਨਾਂ ਦੀ ਫੈਮਿਲੀ ਦੀ ਹੈਲਪ ਕਰਨ ਦੀ ਬਹੁਤ ਜ਼ਰੂਰਤ ਕਿਉਂ ਕਿ ਇਹਦੇ ਵੱਲ ਦੇਖ ਕੇ ਸਾਡੇ ਬੱਚੇ ਜਿਹੜੇ ਹੈਗੇ ਆ ਛੋਟੇ ਆ ਉਹ ਵੀ ਅੱਗੇ ਆਉਣ, ਤਾਂ ਕਿ ਆਪਣੀ ਕਮਿਊਨਿਟੀ ਨੂੰ ਐਂਟਰੀ ਮਿਲ ਸਕੇ ਕਿ ਕਾਨੂੰਨ ਦੇ ਖਾਤੇ ਵਿੱਚ ਆਪਾਂ ਜਾ ਕੇ ਤੇ ਸਾਰੇ ਹੀ ਇਹਦਾ ਨਾਲ ਹੈਲਪ ਕਰਕੇ ਤਾਂ ਆਪਾਂ ਬੱਚੇ ਅੱਗੇ ਹੋਣ ਤੇ ਆਪਣਾ ਕਮਿਊਨਿਟੀ ਦਾ ਨਾਮ ਉੱਪਰ ਹੋਵੇ। ਪਰ ਬਹੁਤ ਲੰਬਾ ਸਮਾਂ ਹੋ ਗਿਆ, ਮੈਨੂੰ ਆਪਣਾ ਵੀ ਫਿਕਰ ਰਹਿੰਦਾ ਵੀ ਪਿੱਛੇ ਉਹ ਰੋਟੀ ਪਾਣੀ ਦਾ ਵੀ ਪ੍ਰੋਗਰਾਮ ਕਰਨਾ ਤੇ ਟਾਈਮ ਵੀ ਬੜਾ ਘੱਟ ਹੈ, ਮੈਂ ਬਹੁਤਾ ਟਾਈਮ ਨਹੀਂ ਲੈਣਾ। ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਸਾਰੇ ਲੋਕਾਂ ਨੇ ਬੋਲਿਆ, ਪਰ ਅੱਜ ਕਾਫੀ ਯੰਗਸਟਰ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵਿੱਚੋਂ ਵਿਨੇ ਸਿੱਧੂ ਉਹ ਹੁਣ ਆਪਣਾ 2-4 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਵਿਨੇ ਸਿੱਧੂ। Hello everyone, I'm Vinay, KK's son, and I went to school at Samay. First of all, I just want to thank everyone for coming out to support Samay. I know he appreciates a lot, and all the support is very helpful for him in his campaign. I want to acknowledge how monumental and historic it is to see someone like Samay, a turban Sikh, running for office here in Maryland. I think it's really important to have that kind of representation from our community here in Maryland. And I went to school with him, so I've seen a lot of the work he's done. It's a lot of very important work he's done, both representing our community and helping our community. And he's done a lot of important work with the county executive, working with the police, just advancing diversity and inclusion in general. And I know he'll continue to do more important work when he's elected to the committee. So once again, thank you everyone for coming out, and good luck to me with everything. I think ਕਾਫੀ ਸਪੀਚਾਂ ਹੋ ਗਈਆਂ ਨੇ ਤੇ ਹੁਣ ਮੈਂ ਚਾਹੂੰਗਾ ਕਿ ਸਮੇਂ ਸਿੰਘ ਕਿੰਦਰਾ ਉਹ ਆਪਣੇ ਵਿਚਾਰ ਜਿਹੜੇ ਆ ਸਾਰਿਆਂ ਨਾਲ ਸਾਂਝੇ ਕਰਨਗੇ। ਸਮੇਂ ਸਿੰਘ ਕਿੰਦਰਾ। Good evening, everyone. Thank you to everyone who gave this amazing speech before I came up here. The stage is really warm, so thank you. So yeah, I'm Samay Kindra. I am from Baltimore County. I'm from the Sangat, and I am so thankful to everyone who came out here today. I genuinely say this, when I even first thought about entering politics or getting involved, one of the first conversations I had with my dad was, how will I do it? When people see my face on a campaign billboard, who's going to vote for me? I don't look like who people go to vote for. And one thing that me and my dad realized is that as long as we had the support of our Sangat, that's all that mattered. And that was the base that could make this thing happen. And so genuinely thank you all, because if this wasn't happening tonight, if I knew that if I didn't know about the support, we wouldn't be running at all. So I really thank you all for that. And in talking to a lot of you, you got so many questions about the political process and campaign events and how's everything going. When you have to file, when is the election? And I think that really speaks that unknowingness speaks to a lot of what this campaign is about. This campaign is a first. Everything we're doing here in this campaign is completely unprecedented. Nowhere in Maryland has a turban Sikh ran and won for office. In the entire United States, only one mayor of one city in New Jersey has ever been a turban Sikh. So this is something completely new for all of us. Someone earlier today asked me, what's your biggest fear? What's your biggest challenge in the campaign? And I said, I don't know if it's a fear or a challenge, but there's certainly an unknowingness. And it's an unknowingness because this has never been done before. And so I really thank you all for helping here. And a lot of speakers before me sort of mentioned this aspect of it being a first and what that means. And there's sort of one message that I hope that people who come in contact with our campaign get out of this. And that's the idea that just because you don't see yourself somewhere or you don't see your community somewhere doesn't mean you don't belong there. So getting in politics early on, it was tough. There was a lot of times early on where I thought this wasn't for me. And I thought it wasn't for me because no one looked like me.
When I entered a room, there was no one that looked familiar to me. When people did recognize me, it wasn't for what I was thinking or what I was saying. They only recognized me because of my pug, and that was all I was known for. And so there were a lot of times where I thought maybe politics isn't for me. Luckily, I had some great mentors who told me, look, just because you don't see yourself in a space doesn't mean you don't belong there. And that's what I really hope people see this campaign, see what we're doing, and they take that away. So the next generation of kids don't go through what I went through. They don't go through what a lot of us went through, which is feeling like you can't do something because you don't see us doing it. We are now the second, third generation moving forward. We've done great things in the business realm, but there's a lot more that we can accomplish as a community. And I really hope that people see that, see what we're doing in this campaign, and take that message away and feel empowered, especially young kids. You see what we're doing here and don't feel held back just because of the bug on your head or the beard that you have. And a lot of what we're talking about here has to do with Sikhi, and I've made it very clear from early on that I am not hiding my Sikhi while I'm running. Somebody asked me early on, oh, when you make your billboards, are you going to have your face on it? Because if you have your face on it, then you have your bug on it. You have a turban, you have a beard. And I was like, no, I'm not going to hide who I am just to run for this election. And it's not just because of the photo, it's because of what me being a Sikh means in terms of what I hope to accomplish, the things I've worked on in the past. It has really driven this narrative that I believe in of opportunity for all. As Sikhs, we truly do believe that everyone is equal, that we're all one, and that everyone deserves a fair shake. And that's a lot of what the work that I have done in the past in the community has been. Whether it be working in Annapolis, I helped pass a bill so that students have a better idea of their textbook costs when they go to University of Maryland schools, so that it makes it more affordable, gives more opportunity for people to go to school. I helped here in Baltimore County with campaign finance reform so that there's an opportunity to run for office without taking big dollar donations, so that communities can support someone to get elected instead of having to rely upon big donations and big corporations to support them. And so that's sort of the work that I've worked on in the past, and especially with us speaking with, as mentioned earlier, a lot of people here are small business owners. And a lot of the work I'm doing now and looking to do in the future has to do with making sure that this small business and that opportunity is available to everybody and is equal and accessible to everyone. And I've seen it firsthand, the power that small business has. We built this community, everyone here built this community from scratch through the power of small business. And I think we have to make sure that we are keeping that opportunity alive and furthering it for the next generation. Something that was said earlier too about being at a table and talking and make sure you're there for the issues. The Central Committee, the position I'm running for, is the most local level of politics you can get into. Right? I'm not going to be on CNN or anything crazy like that. What I will do is I will be at the community meetings, and I will be talking to folks who are deciding, what schools we want built next, or deciding do we need a speed bump in this community. Those are the kind of issues that we'll work on in the Central Committee. And those may seem trivial, but what the important thing to remember is those are where the larger decisions get their foundation from. And so if we are not at those tables, if we don't have a seat at those tables when those discussions about our collective future are being had, then we're not a part of that discussion. We may support someone who's at that table, we may have given them some donations, we may have turned out some votes for them, but if we are not at that table, we are on the menu. And so we have to take the next step to make sure we are at the table, so that our vision, our Sikhi values, which are very democratic and very American values, are represented in the discussion about what our future looks like as a community and as a state and as a nation. And so, I don't want to go on for too long, but I really thank all of you for being here. And really, your donations are really going to help us with getting that message out there that, look, I am a Sikh and I'm running, and the values of Sikhi are what drive my beliefs and my principles and what I hope to accomplish going forward. But also, your time is extremely valuable. There's only so many doors that I can knock on. There's only so many places that I can stand and give flyers at. So really, your guys' support going forward in the future with those types of volunteer efforts would really, really be helpful. And there's the placards are placed around the tables. If you go to our website, sameykindra.org, you can learn more about specific things that we're working on, but you can also sign up to volunteer and also sign up for newsletter updates and things like that. So. Thank you all very much, and I'll be around if anyone has any specific questions or wants to chat any further. But thank you for this opportunity, and thank you to the Punjabi Club Maryland for putting this together. I really appreciate it. ਇਹ ਉਹ ਪੰਜਾਬੀ ਮੁੰਡਾ ਜੇ ਜਿਹਦੇ ਵਾਸਤੇ ਅੱਜ ਆਪਾਂ ਇਕੱਠੇ ਹੋਏ ਹਾਂ, ਇਸ ਦੀ ਆਪਾਂ ਸਪੋਰਟ ਤਨ ਮਨ ਤੇ ਧਨ ਨਾਲ ਕਰਨੀ ਹੈ ਤਾਂ ਕਿ ਅਸੀਂ ਇਸ ਦੇ ਨਾਲ ਪਿੱਛੇ ਚਟਾਨ ਵਾਂਗ ਖੜੇ ਰਹੀਏ ਤੇ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਵੇ। ਤੇ ਜਿਸ ਤਰ੍ਹਾਂ
ਹੁਣ ਇਹ ਸੁਣਿਆ ਇਹਨਾਂ ਤੋਂ ਕਿ ਕਾਫੀ ਸਿੱਖੀ ਬਾਰੇ ਇਹ ਜਾਣਦੇ ਨੇ ਤੇ ਉਹਨਾਂ ਦੀਆਂ ਵੈਲਿਊਜ਼ ਬਾਰੇ ਵੀ ਜਾਣਦੇ ਨੇ ਤੇ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਨਾਲ ਰੱਖਣਗੇ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ, ਕਿਉਂਕਿ ਮੁਸੀਬਤਾਂ ਕਿੰਨੀਆਂ ਵੀ ਹੋਣ, ਮੁਸੀਬਤਾਂ ਕਿੰਨੀਆਂ ਵੀ ਤਾਕਤਵਰ ਹੁੰਦੀਆਂ ਨੇ, ਪਰ ਉਹ ਹਮੇਸ਼ਾ ਲਈ ਨਹੀਂ ਰਹਿੰਦੀਆਂ। ਅਸੀਂ ਮੰਨ ਲੈਂਦੇ ਹਾਂ ਪਰ ਹਮੇਸ਼ਾ ਲਈ ਨਹੀਂ ਰਹਿੰਦੀਆਂ। ਕਦੇ ਵੇਖਿਆ ਹੈ ਕਿ ਹਨੇਰਿਆਂ ਨੇ ਸਵੇਰ ਨਾ ਹੋਣ ਦਿੱਤੀ ਹੋਵੇ, ਸਵੇਰ ਤਾਂ ਹੁੰਦੀ ਹੈ ਫਿਰ ਵੀ। ਸੋ ਮੁਸੀਬਤਾਂ ਦਾ ਜਿਹੜਾ ਡਟ ਕੇ ਮੁਕਾਬਲਾ ਕਰਨਾ ਹੈ ਤੇ ਉਹਨੂੰ ਓਵਰਕਮ ਕਰਨਾ ਹੈ। ਤੇ ਹੁਣ ਭਾਜੀ ਹਰਪ੍ਰੀਤ ਸਿੰਘ ਗਿੱਲ ਉਹਨਾਂ ਨੇ ਇੱਕ ਕਵਿਤਾ ਲਿਖੀ ਹੈ, ਤੇ ਉਹ ਆਪਣੀ ਕਵਿਤਾ ਜਿਹੜੀ ਆ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਗੇ। ਭਾਜੀ ਹਰਪ੍ਰੀਤ ਸਿੰਘ ਗਿੱਲ ਜੀ। ਹੈਲੋ, ਇੱਥੇ ਪਹੁੰਚੇ ਸਾਰੇ ਬੱਚੇ, ਲੇਡੀਜ਼ ਤੇ ਮੇਰੇ ਵੀਰ, ਤੇ ਇਹ ਸਾਡਾ ਇੱਕ ਬੜਾ ਸੋਹਣਾ ਸੁਨੱਖਾ ਸਿੱਖ ਸਰੂਪ ਦੇ ਵਿੱਚ ਨੌਜਵਾਨ ਦੇਖ ਕੇ ਮੇਰਾ ਮਨ ਕੀਤਾ ਹੈ, ਮੈਂ ਤਿਆਰ ਤਾਂ ਨਹੀਂ ਸੀ ਪਰ ਇਹਨੂੰ ਦੇਖ ਕੇ ਫਿਰ ਮਨ ਕੀਤਾ ਕਿ ਮੈਂ ਕੁਝ ਦੋ ਲਾਈਨਾਂ ਲਿਖਾਂ ਇਹਦੇ ਵਾਸਤੇ। ਮੈਂ ਬੈਠੇ ਬੈਠੇ ਦੋ ਲਾਈਨਾਂ ਜੋੜੀਆਂ। ਇਹ ਕਵਿਤਾ ਤਾਂ ਮੈਂ ਪਹਿਲਾਂ ਲਿਖੀ ਸੀ ਇੱਕ ਵਾਰ। ਅਰੁਣਾ ਮਿਲਰ ਜੋ ਕਿ ਡੈਲੀਗੇਟ ਵਾਸਤੇ ਖੜੇ ਹੋਏ ਸੀ, ਉਹਨਾਂ ਵਾਸਤੇ ਪੰਜਾਬੀ ਕਲੱਬ ਵੱਲੋਂ ਇੱਕ ਅਸੀਂ ਇੱਕ ਐਕਸਟਰਾ ਫੰਡ ਰੇਜ਼ ਆਰਗੇਨਾਈਜ਼ ਕੀਤਾ ਸੀ ਤੇ ਅੱਜ ਦੂਜਾ ਮੌਕਾ ਹੈ ਅਸੀਂ ਕਰ ਰਹੇ ਹਾਂ। ਤੇ ਮੈਂ ਉਹੀ ਕਵਿਤਾ ਤੁਹਾਨੂੰ ਸੁਣਾ ਰਿਹਾ ਪਰ ਥੋੜਾ ਜਿਹਾ ਮੈਂ ਚੇਂਜ ਕਰਕੇ। ਇਹ ਪੰਜਾਬੀ ਕਲੱਬ ਵੱਲੋਂ ਲਿਖਿਆ ਤੇ ਪੰਜਾਬੀ ਕਲੱਬ ਹੀ ਹੈਗਾ। ਪੰਜਾਬੀ ਕਲੱਬ। ਓ ਯਾਰਾ ਦਿਲਦਾਰਾਂ ਦਾ ਕਲੱਬ ਹੈ ਪੰਜਾਬੀ, ਓ ਯਾਰਾ ਦਿਲਦਾਰਾਂ ਦਾ ਕਲੱਬ ਹੈ ਪੰਜਾਬੀ। ਮਨ ਰਵੇ ਨੀਵਾਂ ਮੱਥਾ ਹੋਵੇ ਮਹਿਤਾਬੀ, ਦਿਲਾਂ ਵਿੱਚ ਪਿਆਰ ਅਤੇ ਸੋਚ ਇਨਕਲਾਬੀ। ਦਿਲਾਂ ਵਿੱਚ ਪਿਆਰ ਅਤੇ ਸੋਚ ਇਨਕਲਾਬੀ, ਮਨਾਂ ਦੇ ਸਾਫ ਭਾਵੇਂ ਸ਼ੌਕ ਨੇ ਨਵਾਬੀ। ਓ ਯਾਰਾ ਦਿਲਦਾਰਾਂ ਦਾ ਕਲੱਬ ਏ ਪੰਜਾਬੀ, ਓ ਮਨ ਰਵੇ ਨੀਵਾਂ ਮੱਥਾ ਹੋਵੇ ਮਹਿਤਾਬੀ। ਇੱਕ ਆਵਾਜ਼ ਉੱਤੇ ਸਾਰੇ ਹੋ ਜਾਂਦੇ ਇਕੱਠੇ ਇੱਕ ਆਵਾਜ਼ ਉੱਤੇ ਸਾਰੇ ਹੋ ਜਾਂਦੇ ਇਕੱਠੇ ਚੰਚਲ ਦੇ ਢਾਬੇ ਵੱਲ ਆਉਂਦੇ ਤੁਸੀਂ ਨੱਠੇ ਓ ਸ਼ਾਮਾਂ ਵਾਲੀ ਸੇਵਾ ਫੇਰ ਸ਼ੁਰੂ ਹੋ ਜਾਂਦੀ। ਹਾ ਠੱਠਾ ਗੱਲਾਂ ਬਾਤਾਂ ਹੋਣ ਬੇਸਹਾਬੀ। ਓ ਯਾਰਾਂ ਦਿਲਦਾਰਾਂ ਦਾ ਕਲੱਬ ਏ ਪੰਜਾਬੀ, ਮਨ ਰਵੇ ਨੀਵਾਂ ਹੋਵੇ ਮੱਥਾ ਇਨਕਲਾਬੀ। ਵੱਖੋ ਵੱਖ ਸਿਆਸਤੀ ਖਿਆਲ ਭਾਵੇਂ ਰੱਖਦੇ ਵੱਖੋ ਵੱਖ ਸਿਆਸਤੀ ਖਿਆਲ ਭਾਵੇਂ ਰੱਖਦੇ, ਪਰ ਇਹੋ ਸੋਚਦੇ ਪੰਜਾਬ ਕਿਵੇਂ ਬਚਦੇ। ਗਰੀਬ ਮਾਰ ਹੁੰਦੀ ਸਾਤੋਂ ਵੇਖੀ ਨਹੀਂ ਹੋ ਜਾਂਦੀ, ਉਹ ਕਦੇ ਕੁੱਟੇ ਮੋਦੀ ਅਤੇ ਕਦੇ ਕੁੱਟੇ ਗਾਂਧੀ। ਯਾਰ ਦਿਲਦਾਰਾਂ ਦਾ ਕਲੱਬ ਏ ਪੰਜਾਬੀ, ਮਨ ਰਵੇ ਨੀਵਾਂ ਮੱਥਾ ਹੋਵੇ ਮਹਿਤਾਬੀ। ਆਓ ਕੁਝ ਆਪਣਾ ਵੀ ਕੰਮ ਕਰ ਲਈਦਾ, ਆਓ ਕੁਝ ਆਪਣਾ ਵੀ ਕੰਮ ਕਰ ਲਈਦਾ। ਨਵੇਂ ਥਾਵੇਂ ਜਾਏ ਉਹਦਾ ਰਾਹ ਪੁੱਛ ਲਈਦਾ। ਬਿਨਾਂ ਰਾਜ ਵਿੱਚ ਪਾਏ ਜਾਇਜ਼ ਹਿੱਸੇਦਾਰੀ, ਰਹਿੰਦੀ ਨਾ ਕਦੇ ਕਾਇਮ ਕਦੇ ਸਦਾ ਸਰਦਾਰੀ। ਉਹ ਬਿਨਾਂ ਰਾਜ ਵਿੱਚ ਪਾਏ ਜਾਇਜ਼ ਹਿੱਸੇਦਾਰੀ, ਰਹਿੰਦੀ ਨਾ ਕਾਇਮ ਕਦੇ ਸਦਾ ਸਰਦਾਰੀ। ਜੱਜ ਪੱਗ ਪੀਲੀ ਭਾਵੇਂ ਹੋ ਲਾਲ ਜਾਂ ਗੁਲਾਬੀ, ਜੱਜ ਪੱਗ ਪੀਲੀ ਭਾਵੇਂ ਲਾਲ ਜਾਂ ਗੁਲਾਬੀ। ਨੇਕ ਨੀਤੀ ਨਾਲ ਸਦਾ ਮਿਲੇ ਕਾਮਯਾਬੀ। ਓ ਯਾਰ ਦਿਲਦਾਰਾਂ ਦਾ ਕਲੱਬ ਏ ਪੰਜਾਬੀ, ਮਨ ਰਵੇ ਨੀਵਾਂ ਮੱਥਾ ਹੋਵੇ ਮਹਿਤਾਬੀ। ਸਮੇਂ ਸਿੰਘ ਕਿੰਦ ਰਾਜੇ ਅੱਜ ਕਾਮਯਾਬ ਹੋ ਜੇ, ਸਮੇਂ ਸਿੰਘ ਕਿੰਦ ਰਾਜੇ ਅੱਜ ਕਾਮਯਾਬ ਹੋ ਜੇ। ਪੂਰਨ ਸਰੂਪ ਸਿੰਘ ਕੋਈ ਪਰਵਾਨ ਹੋ ਜੇ। ਸਮੇਂ ਸਿੰਘ ਕਿੰਦ ਰਾਜੇ ਅੱਜ ਕਾਮਯਾਬ ਹੋ ਜੇ। ਪੂਰਨ ਸਰੂਪ ਸਿੰਧ ਕੋਈ ਪਰਵਾਨ ਹੋ ਜੇ। ਜਿਹੜੇ ਦੇਸ਼ ਦਿੱਤੀ ਐਨੀ ਖੁੱਲ੍ਹ ਤੇ ਆਜ਼ਾਦੀ, ਨੇ ਮਨ ਹਰਪ੍ਰੀਤ ਰਹੂ ਸਦਾ ਧੰਨਵਾਦੀ। ਸਮਾਜ ਦੀ ਭਲਾਈ ਦੇ ਵੀ ਬਣ ਜਾਈਏ ਆਦੀ,
समाज दी भलाई ते भी बन जाइए आदि माणका दा आपे ही पकाई आपे खादी ओ यार दिलदारां दा क्लब ये पंजाबी मन रवे नीवा मत्था होवे मेहताबी ओ यार दिलदारां दा क्लब ये पंजाबी मन रवे नीवा मत्था होवे ते मेहताबी I'm sorry ਥੈਂਕ ਯੂ ਹਰਪ੍ਰੀਤ ਗਿੱਲ ਜੀ, ਬਹੁਤ ਵਧੀਆ ਕਵਿਤਾ ਪੜ੍ਹੀ ਇਹਨਾਂ ਨੇ। ਕਹਿੰਦੇ ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਸੁੱਤੇ ਪਿਆ ਅਸੀਂ ਉੱਠਣਾ ਨਹੀਂ, ਚਿੱਟੀ ਚਾਦਰ ਦੀ ਮਾਰਨੀ ਅਸੀਂ ਮੁੱਕਲ, ਤੁਰ ਪੈਣਾ ਕਿਸੇ ਨੂੰ ਪੁੱਛਣਾ ਨਹੀਂ, ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ ਤੇ ਅਸੀਂ ਕਿਸੇ ਦੇ ਕਿਆ ਰੁਕਣਾ ਨਹੀਂ, 4 ਦਿਨ ਪੈਣੀ ਆਰਾਮ ਰੌਲੀ, ਫਿਰ ਨਾਮ ਵੀ ਸਾਡਾ ਕਿਸੇ ਨੇ ਪੁੱਛਣਾ ਨਹੀਂ। ਸੋ ਦੋਸਤੋ, ਹੱਸਣ ਖੇਡਣ ਦੇ ਦਿਨ, ਹੱਸੋ ਖੇਡੋ, ਕਿਸੇ ਨਾਲ ਗਿਲਾ ਸ਼ਿਕਵਾ ਜਿਹੜਾ ਉਹ ਬੰਦ ਕਰੋ। ਮੇਰਾ ਖਿਆਲ ਹੈ ਕਿ ਹੁਣ ਬੱਚਿਆਂ ਵੱਲੋਂ ਵੀ ਬੋਲਿਆ ਗਿਆ ਹੈ ਤੇ ਵੀਰਾਂ ਨੇ ਵੀ ਬੋਲਿਆ ਤੇ Thank you to the Punjabi Club of Maryland for hosting this amazing